चल रहे फिरोजपुर तो सनी चोपड़ा और पटियाला तो अविनाश कपूर साढ़े नाल मौजूद ने। सो अविनाश, सब तो पहला तौर तो जानना चाहवांगे, अगर गल की जाए किसानों की तो कितने कितने अज भी धरने जोड़े ने वो मौजूद ने, ये धरने ट्रैक तो उठ के प्लेटफॉर्म से हूँ पार्क च आ चुके ने। गुरजोत गल करिए पटियाला के जो राजपुरा रोड तनेरी जट्टा टूल प्लाजा है, इतने किसान धरने से हले भी डटे हैं। पिछले महीने की 3 तारीख तो धरना प्रदर्शन जारी है, किसान आगू भी साढ़े नाल आसी उन्होंने तो भी जान लगे जी। धरने प्रदर्शन किसानों के वालों कितने कितने लाए गए, कोई रेलवे ट्रैक भी रोकया या रेलवे ट्रैक खत्म करते, रेलवे ट्रैक धरने नहीं है। मैं रणजीत सिंह जिला प्रधान भारतीय किसान यूनियन क्रांतिकारी, साढ़े बहुत सारे जो ट्रैक थे वीरवार को शाम को खाली हो गए थे, तो बाकी जो रह गए थे वो कल तक सारे शाम तक खाली हो गए ट्रैक। साढ़े साथी ने साढ़े किसान ने किसी भी पंजाब दे विच कितने भी ट्रैक तो है नहीं, सारे ट्रैक वेले ने। हुण कितने कितने धरने लगे पे आपने? धरने साढ़े जो टोल प्लाजा ते ने, वो मॉल ने जो रिलायंस वगैरह के ने, तो जो पेट्रोल पंप सीधे रिलायंस के ने उत्ते धरने है, तो जो ठेके के अगे दिते पे ने उन्होंने डीलर दिते हुए ने, वो कल तक शाम तक सारे जिन्ने भी सीगे अपने पेट्रोल पंप वो सारे खाली ने। और कितने कितने धरने लगे, सिर्फ सड़कां ते लगे के रेलवे ट्रैक ते? रेलवे ट्रैक साढ़े रेलवे ट्रैक है। पहला तो मैं थोड़ा धन्यवाद करा जिहड़े के साडी इत्थे धरनियां ते बैठियां दी सारी तुसीं साडी कवरेज करके बाहर साडी जिहड़ा साढ़े धरने दी ठीक है। वापस आवांगे अविनाश, समस्यावां जिहड़ियां ने ओह जिथे किते ना किते किसानां नूं पेश आ रहियां ने, सो संपर्क दे विच वी उत्थे ही समस्या आ रही है। सो फिरोजपुर तो साढ़े नाल सुनील चोपड़ा ने, सानी आवाज़ आ पर ही तुहाडे तक जानना चाहवांगे किसान की कह रहे ने, किस तरह दे नाल अज दी इस मीटिंग नूं वेखदे ने जो गृह मंत्री दे नाल होणी है। बिल्कुल गुरजोत, देखा जाए तो अज गृह मंत्री दे नाल संसद दी जिहड़ी है मीटिंग भी हैगी, उन्होंने मुलाकात करनी हैगी उन्होंने नाल, ते पंजाब दे हालातों के बारे जिहड़ा दसना हैगा कि पंजाब दे विच माल गड्डियां नहीं चल रही हैगियां, ते पंजाब दे विच वड्डा संकट जिहड़ा है वह पैदा हो गया है। साढ़े नाल किसान भी मौजूद ने। फिरोजपुर दे विच गल करिए अज 37वां दिन हो गया, तो यह जिहड़ा है इत्थे बैठे हुए है, पहले रेलवे ट्रैक के उपर बैठे हुए सी, हुण जिहड़ा रेलवे स्टेशन के बाहर आके जिहड़ा किसान बैठे हुए इन्हां नाल गलबात करते हैं कि देखते हैं किवें देखते हैं जी तुसीं कि लगातार जिहड़ा तुसीं संघर्ष जिहड़ा वह तेज कर रहे हैं। वो अज तुहानूं 37वां दिन हो गया इत्थे बैठे हुए नूं, रेलवे स्टेशन के रेलवे प्लेटफॉर्म तो बाहर आके बैठ गए हो, की कहना चाहुंदे हो? असीं तां जी इह कहना चाहुंदे आ कि जो साडे नाल वादा कीता सेंटर सरकार ने पूरा करे, और जे इन्हां रेल रेल गड्डियां चलाउणियां अपने माल गड्डियां चलाउणियां, ते आपदी जो भी खाद कोला जो भी वगैरह इन्हां भेजना, साडा भी जी करदा कि त्यौहार दा दिन असीं वी अपने अपने घरी जाइए, क्योंकि किसान की मजबूरी आ। उत्तों सानूं फिर सरकार दा दबार ही आ कि 1 करोड़ रुपया जुर्माना 5 साल की कैद, जे अगर इहो जे हालात सरकार ने रखने हैं तो संघर्ष तो होर तिखा होगा ही। किवें देखते हैं कि हुण पैसेंजर गड्डियां का भी उन्होंने कहा है कि पैसेंजर गड्डियां भी चलाईया जाएंगी तो ही सारिया गड्डियां चलूंगी, हुण किवें देखते हो इस बयान को? देखो जी, जिन्ना उन्होंने साडे नाल वादा किया असी वो ट्रैक खाली किए हैं, रेलवे स्टेशन खाली किए हैं, उस तो बाद जिहड़ा असी तो इन्हां नूं इक्को बेनती करते हैं सरकार नूं कि तुसीं आपदे कानून ही वापस ले लो, ना सरकार नूं मुश्किल आवे ना किसान नूं आवे। भाजपा आगुआं दा कहना कि कानून जिहड़े आ वापस नहीं हुंदे हैगे, ते इस चीज़ नूं तुसीं किवें देखदे हो? असीं तां जी जे भाजपा आगू इह गल कहिंदे आ वी कानून वापस नहीं हुंदे, ते फिर संघर्ष वी वापस नहीं होणे, संघर्ष तां अगे ही जाणगे। पर हल की निकलेगा, सिट्टा की निकलूगा इस चीज़ दे विच? हल तां जी बिल्कुल बैठ के जिवें सरकार बयानबाजी कर रही वी साडे नाल बैठ के गल करो, असीं गल करन नूं तैयार हां, पर उह आपदा आपदी नीति सही करन। जे केंद्र सरकार तुहानूं बुलांदी हैगी है तां तुसीं गलबात करोगे जाओगे जथेबंदियां? असीं तां जी अगे भी गए हां, इस तों पहलियां तरीकां भी जिहड़ियां इन्हां दित्तियां, पर उत्थे इन्हां ने साडी कोई गल मतलब अणगौल कीती, कोई गल सुनी नहीं हजे ध्यान नाल, कोई मेन इन्हां दा रीडर नहीं आया, कोई मेन इन्हां दा मंत्री नहीं आया। एक मन के चलो कि जिवें अपने फिरोजपुर दा तहसीलदार है उस तरह दा इन्हां बंदा भेजा, साडे पल्ले इन्हां निराशा पाई है, संघर्ष फिर होर तेज करना पऊगा? संघर्ष तां ही तेज करना ही पऊगा जी, तां दो रहा है ही नहीं। बिल्कुल गुरजोत, देखा जाए तो इन्हों का कहना है कि संघर्ष में जरा होर तेज किया जाऊगा, जेकर उन्होंने बुलाया भी जाता तो मीटिंग भी ये जी है करेंगे। बिल्कुल अविनाश, तुम की कहोगे? खरला सवाल है, इस तो बाद इजाजत लवेंगे। होर की कह रहे हैं किसान? केंद्र सरकार जो मीटिंग लिए बुला है
जाओगे या होर तिखा संघर्ष करोगे क्योंकि बिल रद्द करने की तो साफ कह रहे हैं कि बिल रद्द नहीं होता भाजपा के कई कार्यकर्ता इन्हू लेके किसान का की स्टैंड है कि देखो जी किसान जेकर वो साडे नाल मंत्री मतलब कैबिनेट उन्हां दी गल करदी है तां साडे किसान जरूर जाणगे गल करन वास्ते तां कि मतलब जिहड़ी रूपरेखा दा साडी तेज हो रही है रोज बाकी 18 तरीक ते साडी मीटिंग आ 30 जथेबंदियां दी ਉਹ ਸਾਨੂੰ ਅਗਲਾ ਜਿਹੜਾ ਸੰਘਰਸ਼ ਦਾ ਅਗਲਾ ਬਿਗਲ ਵਜਾਉਣਗੇ ਜਿਹੜਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਜਿਵੇਂ ਉਹ ਸਾਨੂੰ ਕਹਿਣਗੇ ਅਸੀਂ ਲਗਾਤਾਰ ਇਹਨਾਂ ਧਰਨੇ ਤੇ ਬੈਠੇ ਹਾਂ ਬਾਕੀ ਹੁਣ ਵੀ ਜਿਹੜੇ ਸਾਡੇ ਧਰਨੇ ਆ ਇਹ ਸਾਡੀਆਂ ਰੋਡਾਂ ਜਿਹੜੀਆਂ ਟੋਲ ਪਲਾਜ਼ੇ ਆ ਇਹਨਾਂ ਤੋਂ ਅਸੀਂ ਜਾਮ ਕਰੀ ਬੈਠੇ ਹਾਂ ਬਾਕੀ ਜਿਹੜੇ ਰੇਲਵੇ ਦੇ ਟਰੈਕ ਆ ਉਹ ਬਿਲਕੁਲ ਖਾਲੀ ਕਰਤੇ ਸੰਘਰਸ਼ ਜਾਰੀ ਰਹੂਗਾ ਹਾਂ ਬਿਲਕੁਲ ਜਾਰੀ ਰਹੂਗਾ ਅਗਲਾ ਜਦੋਂ ਤੱਕ ਮਤਲਬ ਆਪਣਾ ਉਹਨਾਂ ਨੂੰ ਕਰਦੇ ਨੇ ਆਪਣਾ ਜਿਹੜਾ ਬਿੱਲ ਇਹਨਾਂ ਨੇ ਪਾਸ ਕਰੇ ਆ ਉਹਨਾਂ ਰੱਦ ਨਹੀਂ ਕਰਦੇ ਅਗਲਾ ਸੰਘਰਸ਼ ਜਾਰੀ ਰਹੂਗਾ ਕਿਤੇ ਨਾ ਕਿਤੇ ਗਰਜੋਤ ਸਾਫ਼ ਤੌਰ ਤੇ ਕਿਸਾਨਾਂ ਦਾ ਕਹਿਣਾ ਹੈ ਜਦ ਤੱਕ ਬਿੱਲ ਰੱਦ ਨਹੀਂ ਹੁੰਦੇ ਸੰਘਰਸ਼ ਜਾਰੀ ਰਹੂਗਾ ਮੋਰਚੇ ਦੇ ਡਟੇ ਰਹਿਣਗੇ ਲੇਕਿਨ ਰੇਲਵੇ ਟਰੈਕ ਕਿਸਾਨਾਂ ਵੱਲੋਂ ਖਾਲੀ ਕਰ ਦਿੱਤੇ ਗਏ ਬਹੁਤ ਬਹੁਤ ਸ਼ੁਕਰੀਆ ਅਵਿਨਾਸ਼ ਤੁਹਾਡਾ ਜੁੜਨ ਦੇ ਲਈ ਔਰ ਸਨੀ ਚੋਪੜਾ ਤੁਹਾਡਾ ਵੀ ਜੁੜਨ ਦੇ ਲਈ ਪਹਿਲਾਂ ਟਰੈਕ ਤੇ ਕਿਸਾਨ ਬੈਠੇ ਸੀ ਉਸ ਤੋਂ ਬਾਅਦ ਪਲੇਟਫਾਰਮ ਤੇ ਆ ਗਏ ਤੇ ਪਰ ਕੱਲ ਦੇ ਜਿਹੜੇ ਕਿਸਾਨ ਆ ਪਾਲਕਾਂ ਦੇ ਵੀ ਧਰਨਾ ਲਗਾਇਆ ਹੋਇਆ ਕਿਤੇ ਨਾ ਕਿਤੇ ਟਰੈਕ ਬਿਲਕੁਲ ਖਾਲੀ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਜਥੇਬੰਦੀਆਂ ਵੱਲੋਂ ਕਿਹਾ ਕਿ ਟਰੈਕ ਖਾਲੀ ਕਰਤੇ ਹਨ ਬਿਲਕੁਲ ਖਾਲੀ ਕਿਸਾਨ ਜਥੇਬੰਦੀ ਨੁਮਾਇੰਦੇ ਹਨ ਮੌਜੂਦ ਨੇ ਗੱਲ ਕਰਦੇ ਆ ਉਹਨਾਂ ਕੀ ਕਿਹਾ ਕੀ ਨਾਮ ਤੁਹਾਡਾ ਬਲਵੰਤ ਸਿੰਘ ਬਰਾਮ ਕੇ ਜਨਰਲ ਸਕੱਤਰ ਪੰਜਾਬ ਭਾਰਤ ਕਿਸਾਨ ਯੂਨੀਅਨ ਬਲਵੰਤ ਸਿੰਘ ਜੀ ਪਹਿਲਾਂ ਆਪਾਂ ਟਰੈਕ ਦੇ ਉੱਤੇ ਸੀ ਉਸ ਤੋਂ ਪਲੇਟਫਾਰਮ ਤੇ ਆ ਗਏ ਹੁਣ ਪਾਰਕ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਆਪਣਾ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਕਿ ਸਰਕਾਰ ਦਾ ਰਵੱਈਆ ਦੇਖੋ ਜੀ ਜੋ 4 ਨਵੰਬਰ ਨੂੰ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਸਮੁੱਚੀਆਂ ਪੰਜਾਬ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਇੱਕ ਅਹਿਮ ਫੈਸਲਾ ਹੋਇਆ ਹੈਗਾ ਵੀ ਅਸੀਂ ਪਹਿਲਾਂ ਵੀ ਜਿਹੜੀਆਂ ਮਾਲ ਗੱਡੀਆਂ ਨੂੰ ਛੋਟ ਦਿੱਤੀ ਹੋਈ ਸੀਗੀ ਇਹ ਮੋਦੀ ਦੀ ਸਰਕਾਰ ਝੂਠ ਬੋਲਦੀ ਹੈ ਜਾਣ ਬੁੱਝ ਕੇ ਕਿਸਾਨਾਂ ਦੇ ਜਿਹੜੇ ਅੰਦੋਲਨ ਚੱਲਦਾ ਇਹਨਾਂ ਨੂੰ ਫੇਲ ਕਰਨਾ ਚਾਹੁੰਦੀ ਹੈ ਅਸੀਂ ਹੁਣ ਵੀ 20 ਨਵੰਬਰ ਤੱਕ ਜਿਹੜੀ ਹੈ ਉਹ ਮਾਲ ਗੱਡੀਆਂ ਨੂੰ ਛੋਟ ਦਿੱਤੀ ਹੋਈ ਹੈ ਨਾ ਕਿ ਯਾਤਰੀ ਗੱਡੀਆਂ ਨੂੰ ਛੋਟ ਹੈ ਨਾ ਕਿਸੇ ਹੋਰ ਅਦਾਨੀ ਬਾਨੀ ਦੀਆਂ ਜਿਹੜੀਆਂ ਰੇਲ ਗੱਡੀਆਂ ਹੈਗੀਆਂ ਨਾ ਉਹਨਾਂ ਨੂੰ ਛੋਟ ਦਿੱਤੀ ਗਈ ਹੈ ਸਾਡੀਆਂ ਜਥੇਬੰਦੀਆਂ ਦਾ ਫੈਸਲਾ ਹੈ ਵੀ ਪਹਿਲਾਂ ਇਹ ਰੇਲਵੇ ਟਰੈਕਾਂ ਦੇ ਉੱਪਰ ਬੈਠੇ ਸੀ ਫਿਰ ਵੇਟਿੰਗ ਰੂਮਾਂ ਦੇ ਵਿੱਚ ਆ ਗਏ ਹੁਣ ਅਸੀਂ ਫੈਸਲਾ ਕਰ ਲਿਆ ਵੀ ਪਾਰਕਾਂ ਦੇ ਵਿੱਚ ਬੈਠ ਕੇ ਆਪਣੇ ਅੰਦੋਲਨ ਨੂੰ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ ਔਰ ਅਸੀਂ ਇਸ ਕਾਲੇ ਕਾਨੂੰਨ ਨੂੰ ਰੱਦ ਕਰਵਾ ਕੇ ਛੱਡਾਂਗੇ ਅਜੇ ਤਾਂ ਅਸੀਂ ਕਿਸਾਨ ਸ਼ਾਂਤਮਈ ਅੰਦੋਲਨ ਦੇ ਨਾਲ ਸਿਰਫ ਟ੍ਰੇਲਰ ਦਿਖਾ ਰਹੇ ਹਾਂ 26-27 ਨਵੰਬਰ ਨੂੰ ਅਸੀਂ ਪੂਰੀ ਫਿਲਮ ਜਾ ਕੇ ਦਿੱਲੀ ਮੋਦੀ ਨੂੰ ਵਿਖਾਵਾਂਗੇ ਜੇਕਰ ਗੱਲ ਕੀਤੀ ਹੋਵੇ ਟਰੈਕ ਬਿਲਕੁਲ ਖਾਲੀ ਪਏ ਆ ਪਲੇਟਫਾਰਮ ਵੀ ਖਾਲੀ ਪਏ ਆ ਉਸ ਤੋਂ ਬਾਅਦ ਕਿੰਨੀਆਂ ਟ੍ਰੇਨਾਂ ਕੱਲ੍ਹ ਮੋਗਾ ਆਈਆਂ ਨਹੀਂ ਕੋਈ ਟ੍ਰੇਨ ਅਜੇ ਤੱਕ ਆਈ ਨਹੀਂ ਜੇਕਰ ਮਾਲ ਗੱਡੀ ਆਵੇਗੀ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਮਾਲ ਗੱਡੀ ਜਾਵੇ ਢੋਆ ਢੋਆਈ ਕਰੇ ਜਿਹੜੀ ਸਾਨੂੰ ਖਾਦ ਚਾਹੀਦੀ ਹੈ ਯੂਰੀਆ ਚਾਹੀਦੀ ਹੈ ਦੀਵਾਲੀ ਦਾ ਤਿਉਹਾਰ ਨੇੜੇ ਆ ਉਹਦੇ ਵਾਸਤੇ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਵਪਾਰਕ ਲੋਕਾਂ ਨੂੰ ਚਾਹੀਦੀਆਂ ਹੈਗੀਆਂ ਨੇ ਉਹ ਲਿਆ ਕੇ ਇਹ ਦੇਣ ਇਹ ਮੋਦੀ ਤੱਕ ਮੈਂ ਕਹਿੰਦਾ ਵੀ ਦੇਸ਼ ਵਾਸਤੇ ਧਰੋਕ ਮਾਰਿਆ ਬਿਲਕੁਲ ਪਾਪ ਕਰ ਰਿਹਾ ਇੱਥੇ ਗੱਡੀਆਂ ਨਾ ਭੇਜ ਕੇ ਕਿਸਾਨਾਂ ਨੇ ਕੋਈ ਕਿਸੇ ਵੀ ਰੇਲਵੇ ਟਰੈਕ ਦੇ ਉੱਪਰ ਮਾਲ ਗੱਡੀ ਨਹੀਂ ਰੋਕੀ ਹੋਈ ਅਸੀਂ ਮਾਲ ਗੱਡੀਆਂ ਨੂੰ ਪੂਰੀ ਖੋਲ੍ਹ ਦਿੱਤੀ ਹੋਈ ਹੈ ਜਾਣ ਬੁੱਝ ਕੇ ਇਹ ਢਿੱਕਾ ਬਣਦਾ ਪਿਆ ਇਹ ਢਿੱਕਾ ਅਸੀਂ ਜਲਦੀ ਖਤਮ ਕਰ ਦੇਵਾਂਗੇ ਪ੍ਰਧਾਨ ਜੀ ਜਿਵੇਂ ਮੋਗਾ ਦੇ ਵਿੱਚ ਅਡਾਨੀ ਦਾ ਵੀ ਬਣਿਆ ਹੋਇਆ ਹੈ ਜੇਕਰ ਉਹਦੀ ਗੱਡੀ ਆਉਂਦੀ ਤਾਂ ਫਿਰ ਬਿਲਕੁਲ ਅਸੀਂ ਇੱਥੋਂ ਗੱਡੀ ਜਾਣੀ ਕਿ ਵੀ ਹਰਗਸ ਕਿਸੇ ਵੀ ਕੀਮਤ ਵਾਸਤੇ ਅਸੀਂ ਨਾ ਲੰਘਣ ਦੇਣੀ ਹੈ ਨਾ ਹੀ ਉਹ ਕਣਕੋਂ ਦੀ ਗੱਡੀ ਦੇ ਵਿੱਚ ਲੋਡ ਹੋਣ ਦੇਣੀ ਬਿਲਕੁਲ ਜੀ ਕਿਸਾਨਾਂ ਦਾ ਇਹੀ ਕਹਿਣਾ ਕਿ ਜੇ ਅਡਾਨੀ ਦੀ ਗੱਡੀ ਆਉਂਦੀ ਆ ਉਹ ਜ਼ਰੂਰ ਰੋਕੀ ਜਾਊਗੀ ਪਰ ਹੋਰ ਗੱਡੀਆਂ ਕੋਈ ਵੀ ਰੋਕੀਆਂ ਨਹੀਂ ਜਾਣਗੀਆਂ ਕਿਤੇ ਨਾ ਕਿਤੇ ਦੇਖਿਆ ਜਾਵੇ ਟਰੈਕ ਬਿਲਕੁਲ ਖਾਲੀ ਪਏ ਆ 20 ਤਰੀਕ ਟਰੈਕ ਬਿਲਕੁਲ ਖਾਲੀ ਇਸ ਤਰ੍ਹਾਂ ਰਹਿਣਗੇ ਮਾਲ ਗੱਡੀਆਂ ਆਉਂਦੀਆਂ ਰਹਿਣਗੀਆਂ ਪਰ ਕੇਂਦਰ ਵੱਲੋਂ ਕੋਈ ਵੀ ਰੇਲ ਵਿਭਾਗ ਵੱਲੋਂ ਗੱਡੀ ਮੋਗਾ ਨਹੀਂ ਭੇਜੀ ਗਈ ਜੀ ਗੁਰਦੇਵ ਇਹ ਵੀ ਜਾਣਨਾ ਚਾਹਾਂਗੇ ਨਾ ਤੋਂ ਕਿ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਦਿੱਲੀ ਦੇ ਵਿੱਚ ਬੇਸ਼ੱਕ ਉਹ ਭਾਜਪਾ ਦੇ ਲੀਡਰ ਜਿਹੜੇ ਨੇ ਉਹ ਕਰਦੇ ਹੋਣ ਰੇਲ ਮੰਤਰੀ ਦੇ ਨਾਲ ਜਾਂ ਅੱਜ ਜਿਹੜੀ ਮੀਟਿੰਗ ਹੋਣੀ ਹੈ ਕਾਂਗਰਸੀ ਸੰਸਦ ਮੈਂਬਰਾਂ ਦੀ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਨਾਲ ਬੀਤੇ ਦਿਨ ਵੀ ਹੋਈ ਸੀ ਰੇਲਵੇ ਮੰਤਰੀ ਦੇ ਨਾਲ ਕੀ ਲੱਗਦਾ ਇਹਨਾਂ ਨੂੰ ਉਸ ਤੋਂ ਕੀ ਸਿੱਟਾ ਕੁਝ ਨਿਕਲ ਸਕਦਾ ਜਾਂ ਨਹੀਂ ਜਿਵੇਂ ਕਿ ਭਾਜਪਾ ਦੀਆਂ ਮੀਟਿੰਗਾਂ ਆਮ ਹੀ ਦਿੱਲੀ 'ਚ ਹੋ ਰਹੀਆਂ ਅਤੇ ਅੱਜ ਕਾਂਗਰਸ ਦੇ ਜਿਹੜੇ ਐਮ ਪੀ ਜਾਂ ਲੀਡਰ ਆ ਅਮਿਤ ਸ਼ਾਹ ਨਾਲ ਮੀਟਿੰਗ ਕਰਨ ਜਾ ਰਹੇ ਆ ਕੀ ਮੀਟਿੰਗਾਂ ਦਾ ਕੋਈ ਹੱਲ ਨਿਕਲ ਪਾਏਗਾ ਕਿ ਨਹੀਂ ਦੇਖੋ ਜੀ ਅਸੀਂ ਤਾਂ ਕਹਿੰਦੇ ਹਾਂ ਵੀ ਜੇ ਜਿਹੜੇ ਕਾਨੂੰਨ ਖੇਤੀ ਦੇ ਵਿਰੋਧ ਵਿੱਚ ਬਣੇ ਹੋਏ ਨੇ ਜੇ ਕੇਂਦਰ ਦੀ ਲੋਬੀ ਦੇ ਵਿੱਚ ਕੋਈ ਵੀ ਪੰਜਾਬ ਦੇ ਵਿੱਚੋਂ ਮੰਤਰੀ ਮੀਟਿੰਗ ਮੰਗਦਾ ਜਾਂ ਕੋਈ ਮੀਟਿੰਗ ਮੰਗਦਾ ਉਹਨੂੰ ਮੀਟਿੰਗ ਦਿੱਤੀ ਜਾਣੀ ਚਾਹੀਦੀ ਹੈ ਔਰ ਇਸ ਦਾ ਹੱਲ ਕੱਢਿਆ ਜਾਣਾ ਚਾਹੀਦਾ ਨਹੀਂ ਤਾਂ 26-27 ਨਵੰਬਰ ਨੂੰ ਅਸੀਂ ਦੱਸ ਕੇ ਹਟੇ ਹਾਂ ਵੀ ਵੱਡੀ ਪੱਧਰ 'ਤੇ ਲੱਖਾਂ ਦੀ ਗਿਣਤੀ ਵਿੱਚ ਅਸੀਂ ਪਹੁੰਚ ਕੇ ਅਸੀਂ ਇਸ ਦਿੱਲੀ ਦਾ ਮੋਦੀ ਦਾ ਹੁੱਕਾ ਪਾਣੀ ਬੰਦ ਕਰਾਂਗੇ ਔਰ ਖੇਤੀ ਦੇ ਵਿਰੋਧ ਵਿੱਚ ਬਣਾਏ ਹੋਏ ਕਾਨੂੰਨ ਅਸੀਂ ਰੱਦ ਕਰਵਾ ਕੇ ਛੱਡਾਂਗੇ।
ਬਿਲਕੁਲ ਜੀ, ਇਹਨਾਂ ਦਾ ਇਹੀ ਕਹਿਣਾ ਕਿ ਕੇਸੀ ਦੇ ਵੱਲੋਂ ਜਿਹੜੇ ਕਾਨੂੰਨ ਆ ਉਹ ਰੱਦ ਕਰਾ ਕੇ ਛੱਡਾਂਗੇ ਮੀਟਿੰਗਾਂ ਦੇ ਵਿੱਚ, ਜੇ ਉਹ ਕਹਿੰਦੇ ਵੀ ਬਹਿ ਕੇ ਹੱਲ ਨਿਕਲਦਾ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਕਿਸਾਨ ਆਪਣੇ ਧਰਨਿਆਂ ਤੇ ਡਟੇ ਹੋਏ ਜੀ। ਬਿਲਕੁਲ ਗੁਰਦੇਵ, ਅਖੀਰਲਾ ਸਵਾਲ ਹੈ, ਇਸ ਤੋਂ ਇਲਾਵਾ ਕਿਸਾਨ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਟਰੈਕ ਤੋਂ ਉੱਠ ਕੇ ਪਲੈਟਫਾਰਮ ਤੇ ਪਲੈਟਫਾਰਮ ਤੋਂ ਉੱਠ ਕੇ ਹੁਣ ਪਾਰਕ ਦੇ ਵਿੱਚ ਧਰਨਾ ਆ ਚੁੱਕਿਆ, ਕੀ ਲੱਗਦਾ ਸੰਘਰਸ਼ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ, ਕਿਉਂਕਿ ਮਾਲ ਗੱਡੀਆਂ ਨੂੰ ਇਜਾਜ਼ਤ ਦਿੱਤੀ ਹੈ ਇਹਨਾਂ ਨੇ 20 ਤਰੀਕ ਤੱਕ? ਬਿਲਕੁਲ ਜੀ, ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਜੇ ਟਰੈਕ ਤੇ ਬੈਠੇ ਕਿਸਾਨ ਉਦੋਂ ਪਲੇਟਫਾਰਮ ਤੇ ਆ ਗਏ, ਅੱਜ ਆਪਾਂ ਪਾਰਕਾਂ ਦੇ ਵਿੱਚ ਆ ਗਏ ਹਾਂ। ਵਪਾਰੀਆਂ ਦੇ ਹੱਕ ਦੇ ਵਿੱਚ, ਪੰਜਾਬ ਦੇ ਵਪਾਰੀ ਖਾਸ ਦੇ ਹੱਕ ਦੇ ਵਿੱਚ ਕਿਸਾਨਾਂ ਨੇ ਇਹ ਥੋੜੀ ਨਰਮਗਰੀ ਦਿਖਾਈ ਆ, ਤੇ ਅਗਲਾ ਰੁੱਖ ਮੇਰਾ ਕੀ ਸੰਘਰਸ਼ ਕਿਵੇਂ ਤੇਜ਼ ਹੋ ਸਕਦਾ? ਸੰਘਰਸ਼ ਵੇਖ ਤੁਸੀਂ ਦਿਨੋਂ ਦਿਨ ਹੀ ਤਿੱਖਾ ਹੋ ਰਿਹਾ। 5 ਨਵੰਬਰ ਦਾ ਜਿਹੜਾ ਟ੍ਰੇਲਰ ਅਸੀਂ ਦਿਖਾਇਆ ਉਹ ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ ਵਿਆਪੀ ਅੰਦੋਲਨ ਦੇ ਮੁਤਾਬਕ ਚੱਕਾ ਜਾਮ ਹੋਇਆ 4 ਘੰਟੇ ਦਾ। ਉਹਦੇ ਵਿੱਚ ਕੋਈ ਵੀ ਕੋਈ ਚੀਜ਼ ਜਿਹੜੀ ਹੈਗੀ ਹੈ, ਅਸੀਂ ਕੋਈ ਵਹੀਕਲ ਜਿਹੜਾ ਉਹ ਸੜਕ ਤੋਂ ਕ੍ਰੋਸ ਨਹੀਂ ਕਰਨ ਦਿੱਤਾ। ਇੱਕ ਮੋਦੀ ਨੂੰ ਚੇਤਾਵਨੀ ਦਿੱਤੀ ਅਸੀਂ 5 ਨਵੰਬਰ ਨੂੰ ਵੀ 26-27 ਨਵੰਬਰ ਦਾ ਬੜੀ ਵੱਡੀ ਪੱਧਰ ਤੇ ਅਸੀਂ ਪਿੰਡਾਂ ਦੇ ਵਿੱਚ ਕੁਛ ਵੈਨਾਂ ਤਿਆਰ ਕੀਤੀਆਂ ਨੇ ਜਿਹੜੀਆਂ ਪਿੰਡਾਂ ਵਿੱਚ ਪ੍ਰਚਾਰ ਕਰਨਗੀਆਂ, ਕਿਸਾਨਾਂ ਨੂੰ ਜਿਹੜੇ ਰਹਿੰਦੇ ਵੀ ਕਿਸਾਨ ਨੇ ਜੇ ਉਹਨਾਂ ਨੂੰ ਜਾਗਰੂਕ ਕਰਕੇ ਇਸ ਘੋਲ ਨੂੰ, ਸੰਘਰਸ਼ ਨੂੰ ਬੜੀ ਵੱਡੀ ਪੱਧਰ ਤੇ ਤਿੱਖਾ ਕਰਕੇ ਅਸੀਂ ਦਿੱਲੀ ਵੱਲ ਨੂੰ ਰਵਾਨਾ ਹੋਵਾਂਗੇ। ਠੀਕ ਹੈ ਗੁਰਦੇਵ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਦੇ ਲਈ ਔਰ ਤਮਾਮ ਗੱਲਬਾਤ ਦੇ ਲਈ। ਸੋ ਮਸਲਾ ਜਿਹੜਾ ਇਸ ਵੇਲੇ ਗੰਭੀਰ